जिथा जाए बई पला कई गुर का शब्द रतन है हीरे जित जड़ाओ शब्द रतन जित मन लागा ए होवा समाओ शब्द सेती मन मिलिया सच्चे लाया पाओ आपे हीरा रतन आपे जिसनों दे बुझाए कह नानक शब्द रतन है हीरे जित जड़ाओ। तीजे पातशाह धन श्री गुरु अमरदास जी दे ए मुबारक बचन जो गुर शब्द दे परथाए मनुखता दे भावना दे थड़े नू दृढ़ करदे ने। सतगुरु सच्चे पातशाह श्री आनंद साहब दी पवित्र बाणी दे विच इन्हां बचना दी सहायता दे नाल सारे संसार दे प्राणियां नू गुर शब्द दी सोभा दा बख्यान करदियां सोहणे रब दे नाम नाल जोड़ना चाहुंदे ने। गुरु के प्यारे सिख जो निता प्रति पंज बाणियां दा नित नेम करदे ने दास उन्हां दी चरण धूड़ी भालदियां इन्हां पावन बचना दे राहीं जो गुरु साहब दे उचारण कीते होए ने नाम दी वड्डी वड्याई नूं सोभा नूं बख्यान करन दा यतन करे। इस तों पहलां दोए कर जोड़ एक बेनती करां निरंकार परमेश्वर तों बिना इस संसार विच होर कोई दूजी वड्डी ताकत नहीं। उस प्यारे दे नाम नूं जपना करिए सिमरन करदियां सेवा करदियां अपने जन्म नूं सफल करिए। केवल एहो मार्ग है मुक्ति पाउण दा बाकी तां धर्म दे नां ते अडंबर कीते जा रहे ने। धन श्री गुरु नानक देव जी दी बाणी दे अनुसार नाम जपना ते सेवा करनी ए दो महान कारज ने ए दो वड्डे खम ने जिन्हां दी मदद दे नाल अमरी उडारियां दा आनंद माणिया जा सकदा। गुरु सवारियो इस संसार दे विच दो कारज ने जिन्हां विच बहुती मनुखता रुझी हुई है। एक है जप ते एक है गप। सच जानना एक मार्ग सीधा परमेश्वर दे द्वार तक जांदा है ते दूजा मार्ग नरकां वल लैके जांदा है। परमेश्वर दे नाम नूं जपना आराधना उस सोहणे रब दी सिफत सलाह करनी ए मार्ग धर्म दा सुचज्जा मार्ग है। जिन्हां ने भी इस मार्ग ते कदम पुट्टे सफल हो गए मंजिल तक अपड़ गए। पर बहुती दुनिया इस मार्ग की गल तां करदी है सच कह दें केवल गल्लां तक ही सीमित है। उन्होंने अजे इस मार्ग ते कदम पुटिया नहीं केवल गल्लां कीतियां। फिर बेनती करा एक है जप ते एक है गप। केवल गल्लां दे गलादड़ गप्पां मारन वाले कई वेरां रब दे शरीक बन बैंदे ने। रब दियां गल्लां करन वाले जो रब दे मार्ग ते टुरदे नहीं कई वेरां मर्यादा दा घाण करन वाले बन जांदे ने क्योंकि पल्ले जप नहीं। बाबा जी दा बचन है जप तप का बंद बेड़ला जित लंघे वहेला। जे इस संसार रूपी भवसागर तो पार होना है ते जप तप सिमरन दी बेड़ी तैयार कर। इस दे विच सवार हो के फिर इस पवसागर नूं पार कीता जाना संभव है।
ਕੇਵਲ ਗੱਲਾਂ ਦੇ ਗਲਾਦੜ ਇਸ ਭਵ ਸਾਗਰ ਦੇ ਵਿੱਚ ਡੁੱਬ ਜਾਂਦੇ ਨੇ, ਬੌੜ ਬੌੜ ਜੋਨੀਆਂ ਵਿੱਚ ਭਟਕਦੇ ਨੇ, ਭਰਮਦੇ ਨੇ। ਸੋ ਕੇਵਲ ਗੱਲਾਂ ਕਰਨ ਵਾਲਿਆਂ ਦੀ ਸੰਗਤ ਨਹੀਂ ਕਰਨੀ। ਸਤਿਗੁਰਾਂ ਦੀ ਪਾਵਨ ਬਾਣੀ ਬਾਰ ਬਾਰ ਇੱਕ ਗੱਲ ਸਮਝਾਉਂਦੀ ਹੈ, ਗੱਲੀ ਜੋਗ ਨਾ ਹੋਈ। ਕੇਵਲ ਗੱਲਾਂ ਦੇ ਨਾਲ ਧਰਮ ਦੀ ਕਮਾਈ ਨਹੀਂ ਕੀਤੀ ਜਾ ਸਕਦੀ। ਹਰ ਜਸ ਸੁਣੇ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈਂ। ਐਸੇ ਲੋਗਨ ਸਿਉਂ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿੰਨ ਤੇ ਸਦਾ ਡਰਾਨੇ ਰਹੀਐ। ਭਗਤ ਕਬੀਰ ਜੀ ਦੇ ਪਾਵਨ ਬਚਨ। ਜਿਹੜੇ ਕੇਵਲ ਗੱਲਾਂ ਕਰਦੇ ਨੇ ਉਹ ਇਸ ਗੱਲ ਨੂੰ ਭਲੀ ਭਾਂਤ ਜਾਣ ਲੈਣ, ਸਿੱਖੀ ਕੇਵਲ ਗੱਲਾਂ ਦਾ ਨਾਮ ਨਹੀਂ, ਸਿੱਖੀ ਹੈ ਕਮਾਈ ਦਾ ਨਾਮ। ਸਿੱਖੀ ਨੂੰ ਕਮਾਇਆ ਜਾ ਸਕਦਾ ਕੇਵਲ ਗੱਲਾਂ ਦੇ ਨਾਲ, ਸਿੱਖ ਨਹੀਂ ਬਣਿਆ ਜਾ ਸਕਦਾ, ਧਰਮੀ ਨਹੀਂ ਬਣਿਆ ਜਾ ਸਕਦਾ। ਗੁਰਮਤਿ ਦੇ ਮਾਰਗ 'ਤੇ ਕਦਮ ਪੁੱਟਣੇ ਪੈਣਗੇ, ਕੇਵਲ ਗੱਲਾਂ ਨਾਲ ਨਹੀਂ ਸਰਨਾ। ਸੋ ਗੁਰਮੁਖ ਜਨੋ, ਗੁਰ ਸ਼ਬਦ ਦੀ ਕਮਾਈ ਇਹ ਜੀਵਨ ਦਾ ਤੱਤ ਹੈ, ਸਾਰ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇਹਨਾਂ ਬਚਨਾਂ ਦੇ ਰਾਹੀਂ ਇਹੋ ਬਚਨ ਤਾਂ ਇਹੋ ਗੱਲ ਤਾਂ ਦ੍ਰਿੜ ਪੇ ਕਰਵਾਉਂਦੇ ਨੇ। ਗੁਰ ਕਾ ਸ਼ਬਦ ਰਤਨ ਹੈ, ਇਹ ਬੇਸ਼ਕੀਮਤੀ ਦਾਤ ਹੈ। ਉਸ ਪਰਿਪੂਰਨ ਪਰਮਾਤਮਾ ਦੇ ਦਰੋਂ ਘਰੋਂ ਪ੍ਰਾਪਤ ਹੋਈਏ ਅਤੇ ਉਸ ਸੋਹਣੇ ਰੱਬ ਦੇ ਦਰ ਘਰ ਦੇ ਨਾਲ ਤੁਰ ਦਰਗਾਹ ਦੀ ਸਾਂਝ ਵੀ ਪਵਾ ਦਿੰਦੀ ਹੈ। ਗੁਰ ਸ਼ਬਦ ਦੇ ਪ੍ਰਥਾਏ, ਗੁਰਬਾਣੀ ਦੇ ਐਸੇ ਅਨੇਕ ਬਚਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਿੱਚੋਂ ਮਿਲ ਜਾਂਦੇ ਨੇ। ਸਤਿਗੁਰੂ ਫਰਮਾਉਂਦੇ ਨੇ, ਲਾਲ ਜਵੇਹਰ ਭਰੇ ਭੰਡਾਰ, ਤੋਠ ਨਾ ਆਵੈ ਜਪ ਨਿਰੰਕਾਰ। ਇਹ ਤਾਂ ਮੋਤੀਆਂ ਦੇ ਉਹ ਬੇਸ਼ਕੀਮਤੀ ਦਾਣੇ ਨੇ ਜਿਸ ਦੀ ਕੋਈ ਕੀਮਤ ਨਹੀਂ ਪਾ ਸਕਿਆ, ਜਿਸ ਦਾ ਕੋਈ ਅੰਤ ਨਹੀਂ ਪਾ ਸਕਿਆ। ਸਤਿਗੁਰੂ ਪਰਮੇਸ਼ਵਰ ਨੇ ਤਾਂ ਕਿਰਪਾ ਕਰਕੇ ਸਾਨੂੰ ਜੀਵਨ ਦੇ ਵਿੱਚ ਐਸੀਆਂ ਨਾਮ ਦੀਆਂ ਅਮਲੀਕ ਦਾਤਾਂ ਬਖਸ਼ ਦਿੱਤੀਆਂ, ਅਸੀਂ ਫੇਰ ਵੀ ਇਸ ਨੂੰ ਪਛਾਣ ਨਹੀਂ ਸਕੇ। ਅਸੀਂ ਫੇਰ ਵੀ ਇਸ ਸੋਹਣੇ ਨਾਮ ਦੀ ਕਮਾਈ ਕਰਕੇ ਪਰਮਾਤਮਾ ਤੱਕ ਅੱਪਣ ਦਾ ਕਦੇ ਯਤਨ ਨਹੀਂ ਕੀਤਾ, ਕਿਉਂਕਿ ਜਪ ਨੂੰ ਛੱਡ ਕੇ ਗੱਪ ਵਾਲੇ ਪਾਸੇ ਟੁਰ ਪਏ। ਗੁਰੂ ਸਵਾਰਿਓ, ਜਪ ਤਪ ਹੀ ਜੀਵਨ ਦਾ ਮੂਲ ਹੈ, ਸਾਰ ਹੈ। ਇਸ ਦੀ ਕਮਾਈ ਸਦਕਾ ਹੀ ਭਲਾ ਹੋਣਾ। ਸੱਚੇ ਪਾਤਸ਼ਾਹ ਕਿਰਪਾ ਕਰਕੇ ਬਾਰ ਬਾਰ ਇਹ ਗੱਲ ਦ੍ਰਿੜ ਕਰਵਾਉਂਦੇ ਨੇ ਕਿ ਪਰਮੇਸ਼ਵਰ ਦੇ ਨਾਮ ਦੀ ਆਰਾਧਨਾ ਕਰ, ਜੀਵਨ ਸਵਰ ਜਾਏਗਾ। ਅਸਲ ਦੀ ਫਸਲ ਕੱਟਣ ਲਈ ਅਮਲ ਦੇ ਬੀਜ ਬੀਜਣੇ ਪੈਣਗੇ। ਸੱਚ ਨੂੰ ਪਛਾਣਨ ਲਈ ਕੱਚ ਦੇ ਮਾਰਗ ਨੂੰ ਛੱਡਣਾ ਪਏਗਾ, ਹੀਰੇ ਦੀ ਪਛਾਣ ਕਰਨੀ ਪਏਗੀ ਅਤੇ ਗੁਰ ਸ਼ਬਦ ਰੂਪੀ ਹੀਰੇ ਨੂੰ ਪ੍ਰਾਪਤ ਕਰਨ ਲਈ ਜੀਵਨ ਵਿੱਚ ਸੱਚ ਨੂੰ ਕਮਾਉਣਾ ਹੀ ਅਸਲ ਸਫਲ ਜੀਵਨ ਹੈ। ਭਾਈ ਨੰਦ ਲਾਲ ਜੀ ਨੇ ਜਦੋਂ ਕਲਗੀਧਰ ਪਾਤਸ਼ਾਹ ਤੋਂ ਇੱਕ ਸਵਾਲ ਪੁੱਛਿਆ, ਸੱਚੇ ਪਾਤਸ਼ਾਹ ਉਹ ਕਿਹੜੇ ਕਰਮ ਨੇ ਜਿਨ੍ਹਾਂ ਦੇ ਕੀਤਿਆਂ ਤੁਹਾਡੇ ਦਰ ਘਰ ਦੀ ਖੁਸ਼ੀ ਦਾ ਪਾਤਰ ਬਣਿਆ ਜਾ ਸਕਦਾ, ਅਤੇ ਕਿਰਪਾ ਕਰਕੇ ਇਹ ਵੀ ਸਮਝਾਉਣਾ ਕਰੋ ਉਹ ਕਿਹੜੇ ਕਰਮ ਨੇ ਜਿਨ੍ਹਾਂ ਦੇ ਕੀਤਿਆਂ ਆਪ ਜੀ ਦੇ ਦਰ ਘਰ ਦੀ ਖੁਸ਼ੀ ਨਹੀਂ ਮਿਲ ਸਕਦੀ। ਭਾਈ ਨੰਦ ਲਾਲ ਜੀ ਦੇ ਇਸ ਜਵਾਬ ਨੂੰ ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ ਨਾ, ਜੋ ਜਵਾਬ ਦਿੱਤਾ, ਸਤਿਗੁਰਾਂ ਦੇ ਮੁਖਾਰਬਿੰਦ ਤੋਂ ਉਚਾਰਨ ਹੋਏ ਇਹ ਬਚਨ ਤਨਖਾਹਨਾਮਾ ਰੂਪੀ ਬਾਣੀ ਵਿੱਚ ਦਰਜ ਹੋ ਗਏ, ਜਿਸ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਪਿਛਲੇ ਲਮੇਰੇ ਸਮੇਂ ਤੋਂ ਗੁਰਸਿੱਖ ਦੇ ਚਾਰ ਅੱਖਰਾਂ ਦੀ ਵਿਚਾਰ ਆਪ ਜੀ ਸੀਸ 'ਤੇ ਹੱਥ ਰੱਖ ਕੇ ਸੇਵਾ ਲੈ ਰਹੇ ਹੋ। ਗੁਰਸਿੱਖ ਦਾ ਪਹਿਲਾ ਅੱਖਰ ਗੱਗਾ, ਇਹ ਸਿੱਖ ਦੀ ਪਰਿਭਾਸ਼ਾ ਨੂੰ ਬਿਆਨ ਕਰਦਾ, ਗੱਗੇ ਤੋਂ ਗਹਿਰ ਗੰਭੀਰ। ਗੁਰਸਿੱਖ ਦਾ ਦੂਜਾ ਅੱਖਰ ਹੈ ਰਾਰਾ, ਰਾਜ ਜੋਗੀ। ਗੁਰਸਿੱਖ ਦਾ ਤੀਜਾ ਅੱਖਰ ਹੈ ਸੱਸਾ, ਸਮਰਪਣ ਦੀ ਭਾਵਨਾ। ਅਸਲ ਦੇ ਵਿੱਚ ਇਹ ਅੱਖਰ ਨਹੀਂ ਨੇ, ਗੁਰਸਿੱਖ ਦੀ ਪਰਿਭਾਸ਼ਾ ਨੂੰ ਬਿਆਨ ਕਰ ਰਹੇ ਨੇ, ਗੁਰਸਿੱਖ ਦੇ ਜੀਵਨ ਨੂੰ ਚਰਿਤਾਰਥ ਕਰ ਰਹੇ ਨੇ। ਅਤੇ ਗੁਰਸਿੱਖ ਦਾ ਚੌਥਾ ਅੱਖਰ ਹੈ ਖੱਖਾ,
ਖੰਡੇ ਦੀ ਧਾਰ 'ਤੇ ਚੱਲਣ ਵਾਲਾ। ਗੁਰੂ ਸਵਾਰਿਓ, ਜਦੋਂ ਇਹਨਾਂ ਚਾਰ ਅੱਖਰਾਂ ਦੀ ਵਿਚਾਰ ਕਰਾਂਗੇ ਤਾਂ ਇਹਨਾਂ ਚੌਹਾਂ ਅੱਖਰਾਂ ਦੇ ਵਿੱਚੋਂ ਸਾਨੂੰ ਇੱਕ ਸੋਹਣੇ ਗੁਰਸਿੱਖ ਦੇ ਜੀਵਨ ਦੇ ਦੀਦਾਰ ਹੋਣਗੇ। ਅਰਦਾਸ ਕਰਨਾ ਮੇਰੇ ਸੋਹਣੇ ਸਤਿਗੁਰੂ ਦੇ ਚਰਨਾਂ ਦੇ ਵਿੱਚ, ਸਤਿਗੁਰੂ ਕਿਰਪਾ ਕਰਨ ਕਿਤੇ ਸਾਨੂੰ ਵੀ ਇਹ ਜੀਵਨ ਦੀ ਦਾਤ ਪ੍ਰਾਪਤ ਹੋ ਜਾਏ। ਇਸੇ ਜੀਵਨ ਦੇ ਵਿੱਚੋਂ ਚਰਿੱਤਰ ਦੀ ਪਛਾਣ ਬਣੇ ਅਤੇ ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਈਏ। ਜਦੋਂ ਖੰਡੇ ਦੀ ਧਾਰ ਗੱਲ ਕੀਤੀ ਤਾਂ ਕਈ ਬਚਨ ਇਤਿਹਾਸ ਦੇ ਵਿੱਚੋਂ ਗੁਰਬਾਣੀ ਦੇ ਪ੍ਰਥਾਏ ਸਾਹਮਣੇ ਆ ਗਏ, ਜੋ ਆਪ ਜੀ ਨਾਲ ਇੱਕ ਇੱਕ ਕਰਕੇ ਸਾਂਝਾ ਕਰਨ ਦਾ ਯਤਨ ਕਰਾਂ। ਜਦੋਂ ਅਸੀਂ ਤਨਖਾਹਨਾਮਾ ਕਲਗੀਧਰ ਪਾਤਸ਼ਾਹ ਦੇ ਇਹਨਾਂ ਪਾਵਨ ਬਚਨਾਂ ਨੂੰ ਪੜ੍ਹਦੇ ਹਾਂ ਤਾਂ ਸੱਚ ਜਾਣਨਾ, ਖੰਡੇ ਦੇ ਧਾਰ ਦੇ ਉੱਪਰ ਟੁਰਨ ਦੀ ਜਾਚ ਬਖਸ਼ਿਸ਼ ਹੁੰਦੀ। ਸਤਿਗੁਰਾਂ ਨੇ ਜੋ ਬਚਨ ਭਾਈ ਨੰਦ ਲਾਲ ਜੀ ਨਾਲ ਕੀਤੇ ਨਾ, ਅਸਲ ਦੇ ਵਿੱਚ ਉਹ ਗੁਰਸਿੱਖ ਦੇ ਜੀਵਨ ਲਈ ਲਾਜ਼ਮੀ ਨੇ। ਗੁਰਸਿੱਖ ਨੇ ਕਿਹੜੇ ਕਾਰਜ ਕਰਨੇ ਨੇ ਤਾਂ ਜੋ ਗੁਰੂ ਦੀ ਖੁਸ਼ੀ ਦਾ ਪਾਤਰ ਬਣਿਆ ਜਾ ਸਕੇ, ਅਤੇ ਗੁਰਸਿੱਖ ਨੇ ਉਹ ਕਿਹੜੇ ਕਾਰਜ ਨਹੀਂ ਕਰਨੇ ਜਿਨ੍ਹਾਂ ਦੇ ਸਦਕੇ ਗੁਰੂ ਦੀ ਪਿੱਠ ਹੋ ਜਾਂਦੀ ਹੈ। ਐਸੇ ਕਾਰਜ ਤੋਂ, ਐਸੇ ਕਰਮਾਂ ਤੋਂ ਬਚਣਾ ਕਰੀਏ, ਕਿਉਂਕਿ ਗੁਰੂ ਦੀ ਖੁਸ਼ੀ ਨੂੰ ਮਾਣਨਾ ਹੀ ਅਸਲ ਸਿੱਖੀ ਦਾ ਮਾਰਗ ਹੈ। ਸਤਿਗੁਰਾਂ ਨੇ ਇੱਕ ਹੋਰ ਬਚਨ ਕੀਤਾ ਭਾਈ ਨੰਦ ਲਾਲ ਜੀ ਨੂੰ, ਐਸੇ ਸਿੱਖ ਮੈਨੂੰ ਨਹੀਂ ਪਾਉਂਦੇ। ਕਿਹੜੇ? ਅਗਲੇ ਬਚਨ ਦੇ ਵਿੱਚ ਸਤਿਗੁਰੂ ਫਰਮਾਉਂਦੇ ਨੇ, ਐਸੇ ਕਰਮ ਨਾ ਕਰੋ, ਕਿਉਂਕਿ ਐਸੇ ਕਰਮ ਕੀਤਿਆਂ ਗੁਰੂ ਦੇ ਚਰਨਾਂ ਦੀ ਖੁਸ਼ੀ ਦਾ ਪਾਤਰ ਨਹੀਂ ਬਣਿਆ ਜਾ ਸਕੇਗਾ। ਉਹ ਕਰਮ ਕਿਹੜਾ? ਬਾਬਾ ਜੀ ਫਰਮਾਉਂਦੇ ਨੇ, ਤ੍ਰਿਆ ਰਾਗ ਸੁਣ ਚਿੱਤ ਲਾਏ, ਸੁਣੋ ਲਾਲ ਸੋ ਜਮਪੁਰ ਜਾਏ। ਤਨਖਾਹਨਾਮਾ ਬਾਣੀ ਦਾ ਇਹ 30ਵਾਂ ਬਚਨ ਹੈ। ਹੁਣ ਤੱਕ ਸਤਿਗੁਰੂ ਨੇ 30 ਬਚਨ ਫਰਮਾਏ ਨੇ, ਅੱਗੇ ਵਿਚਾਰ ਆਪ ਜੀ ਸਰਵਣ ਕਰ ਰਹੇ। ਭਾਈ ਨੰਦ ਲਾਲ ਜੀ, ਤੁਸਾਂ ਪੁੱਛਿਆ ਉਹ ਕਿਹੜੇ ਕਰਮ ਨੇ ਜਿਨ੍ਹਾਂ ਦੇ ਕੀਤਿਆਂ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਅਤੇ ਸੁਣੋ, ਜੋ ਮਨੁੱਖ ਵੇਸਵਾ ਦੁਆਰੇ ਜਾਂਦੇ ਨੇ, ਲੱਚਰ ਗੀਤ ਸੁਣਦੇ ਨੇ, ਭੈੜੇ ਨਾਚ ਗਾਣੇ ਵੇਖਦੇ ਨੇ, ਉਹ ਮੈਨੂੰ ਨਹੀਂ ਪਾਉਂਦੇ। ਤ੍ਰਿਆ ਰਾਗ ਸੁਣ ਚਿੱਤ ਲਾਏ, ਸੁਣੋ ਲਾਲ ਸੋ ਜਮ ਪੁਰ ਜਾਏ। ਐਸੇ ਮਨੁੱਖ ਜਮਾਂ ਦੇ ਵੱਸ ਪੈ ਜਾਂਦੇ ਨੇ, ਭਵ ਸਾਗਰ ਦੇ ਵਿੱਚ ਗੋਤੇ ਖਾਂਦੇ ਨੇ, ਉਹਨਾਂ ਦੀ ਮੈਂ ਬਾਂਹ ਨਹੀਂ ਫੜਦਾ। ਜੋ ਵੇਸਵਾ ਦੁਆਰੇ ਜਾਂਦੇ ਨੇ, ਮੰਦੇ ਕਰਮਾਂ ਵਿੱਚ ਚਿੱਤ ਲਾਉਂਦੇ ਨੇ, ਰਾਗ ਨਾਦ ਆਦਿਕ ਦੇ ਵਿੱਚ ਖੱਚਤ ਹੁੰਦੇ ਨੇ। ਇੱਥੇ ਪੰਚਮ ਪਾਤਸ਼ਾਹ ਦਾ ਇੱਕ ਬਚਨ ਸਾਹਮਣੇ ਆ ਗਿਆ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ 820 ਅੰਗ 'ਤੇ ਸੁਭਾਏਮਾਨ ਹੈ। ਸੱਚੇ ਪਾਤਸ਼ਾਹ ਵੀ ਐਸੀ ਹੀ ਸੋਚ ਨੂੰ ਦ੍ਰਿੜ ਕਰਵਾਉਂਦੇ ਨੇ। ਮੇਰੇ ਮੋਹਨ ਸਰਵਨੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਹੇ ਮੇਰੇ ਪਰਿਪੂਰਨ ਪਰਮਾਤਮਾ ਜੀ, ਇੱਕ ਕਿਰਪਾ ਕਰੋ, ਤਰਸ ਕਰੋ, ਜੀਵਨ ਵਿੱਚ ਕੋਈ ਐਸੀ ਮੰਦੀ ਘੜੀ ਨਾ ਆਵੇ ਜਦੋਂ ਵਾਸ਼ਨਾ ਪ੍ਰਧਾਨ ਹੋ ਜਾਵੇ। ਮੇਰੇ ਕੰਨਾਂ ਵਿੱਚ ਐਸੀ ਕੋਈ ਸਰੋਤ ਨਾ ਪਵੇ, ਐਸਾ ਕੋਈ ਮੰਦਾ ਬਚਨ, ਮੰਦਾ ਗੀਤ ਕਦੇ ਇਹਨਾਂ ਕੰਨਾਂ ਦੇ ਨੇੜਿਓ ਨਾ ਲੰਘੇ, ਜਿਨ੍ਹਾਂ ਦੇ ਸਦਕੇ ਜੀਵਨ ਵਿੱਚ ਮਾੜੀ ਸੋਚ ਅਤੇ ਮੰਦਾ ਫੁਰਨਾ ਪ੍ਰਗਟ ਹੋਵੇ। ਇਹ ਤਾਂ ਸਾਕਤ ਦਾ ਜੀਵਨ ਹੈ, ਸਿੱਖ ਦਾ ਜੀਵਨ ਨਹੀਂ। ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਐਸੇ ਮਨੁੱਖਾਂ ਦੇ ਜੀਵਨ ਤਾਂ ਅਜਾਈ ਇਸ ਸਾਗਰ ਵਿੱਚ ਡੁੱਬ ਜਾਂਦੇ ਨੇ, ਗਵਾਚ ਜਾਂਦੇ ਨੇ। ਤੀਜੇ ਪਾਤਸ਼ਾਹ ਦੇ ਬਚਨ ਚੇਤੇ ਆ ਗਏ, ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸਰੀਰ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨਿਰੰਕਾਰ ਨੇ, ਵਾਹਿਗੁਰੂ ਨੇ ਇਹ ਕੰਨ ਤਾਂ ਬਖਸ਼ਿਸ਼ ਕੀਤੇ,
ਇਹਨਾਂ ਕੰਨਾਂ ਦੇ ਨਾਲ ਰੱਬ ਦੀਆਂ ਗੱਲਾਂ ਸੁਣਾਂ, ਰੱਬ ਦੀਆਂ ਗੱਲਾਂ ਨੂੰ ਸੁਣ ਕੇ ਚਿੱਤ ਵਿੱਚ ਵਸਾਉਣਾ ਕਰਾਂ। ਸਰੀਰ ਲਾਏ ਸੁਣੋ ਸਤ ਬਾਣੀ, ਸੱਚ ਦਾ ਗਿਆਨ ਸਰਵਣ ਕਰਨ ਲਈ ਇਹ ਸਤਿਗੁਰੂ ਨੇ ਬਖਸ਼ਿਸ਼ ਕਰਕੇ ਕੰਨ ਜੀਵ ਨੂੰ ਬਖਸ਼ਿਸ਼ ਕੀਤੇ। ਅਤੇ ਜੇ ਅਸੀਂ ਮੰਦੀ ਵਾਸ਼ਨਾ ਵਿੱਚ ਖਚਤ ਹੋ ਗਏ, ਮੰਦੇ ਗੀਤ ਨਾਦ ਆਦਿਕ ਸੁਣ ਕੇ ਜੀਵਨ ਨੂੰ ਪਰਚਾਉਣ ਲੱਗ ਪਏ, ਤਾਂ ਫਿਰ ਨਰਕਾਂ ਦੇ ਭਾਗੀ ਬਣ ਜਾਵਾਂਗੇ। ਜਿੱਤ ਸੁਣੀ ਮਨ ਤਨ ਹਰਿਆ ਹੋਵਾ, ਰਸਨਾ ਰਸ ਸਮਾਣੀ। ਜਿਨ੍ਹਾਂ ਬਚਨਾਂ ਨੂੰ ਸੁਣਿਆ ਹਿਰਦੇ ਵਿੱਚ ਖੇੜਾ ਪ੍ਰਗਟ ਹੋਵੇ, ਆਨੰਦ ਦੀ ਪ੍ਰਾਪਤੀ ਹੋਵੇ। ਜਿਨ੍ਹਾਂ ਸ਼ੁੱਧ ਬਚਨਾਂ ਨੂੰ ਸੁਣਿਆ ਹਿਰਦਾ ਵੀ ਸ਼ੁੱਧ ਹੋ ਜਾਵੇ ਅਤੇ ਰਸਨਾ ਤੋਂ ਵੀ ਸ਼ੁੱਧ ਬਚਨ ਪ੍ਰਗਟ ਹੋਣ। ਐਸੇ ਬਚਨ ਮੁਬਾਰਕ ਹਨ ਰੱਬ ਦੀਆਂ ਬਾਤਾਂ। ਪਰਮੇਸ਼ਵਰ ਦੀਆਂ ਗੱਲਾਂ ਸੁਣ ਅਤੇ ਉਸ ਸੋਹਣੇ ਰੱਬ ਦੀ ਰਸਨਾ ਨਾਲ ਸਿਫਤ ਸਲਾਹੁਣਾ ਕਰ। ਬੇਨਤੀ ਕਰਾਂ ਸਤਿਸੰਗੀਓ, ਜਦੋਂ ਸੰਸਾਰ ਦੇ ਵਿੱਚ ਇਕੱਲਿਆਂ ਵਿਚਰਦੇ ਹਾਂ ਤਾਂ ਰੱਬ ਨਾਲ ਗੱਲਾਂ ਕਰੀਏ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਜਦੋਂ ਇਕੱਲਾ ਵਿਚਰਨਾ ਹੈ ਤਾਂ ਰੱਬ ਨਾਲ ਗੱਲਾਂ ਕਰੀਏ। ਜਦੋਂ ਦੁਨੀਆ ਦੇ ਨਾਲ ਹਾਂ, ਹੋਰ ਸੰਗੀ ਸਾਥੀ ਨਾਲ ਨੇ, ਤਾਂ ਰੱਬ ਦੀਆਂ ਗੱਲਾਂ ਕਰੀਏ। ਰੱਬ ਨਾਲ ਗੱਲਾਂ ਕਰਨਾ, ਰੱਬ ਦੀਆਂ ਗੱਲਾਂ ਕਰਨਾ, ਦੋਵੇਂ ਕਰਮ ਸਫਲ ਹਨ। ਸਫਲ ਸਫਲ ਭਈ ਸਫਲ ਯਾਤਰਾ, ਇਹ ਜੀਵਨ ਰੂਪੀ ਯਾਤਰਾ ਸਫਲ ਹੋ ਜਾਏਗੀ। ਜੇ ਇਕੱਲਿਆਂ ਬੈਠੇ ਹਾਂ ਤਾਂ ਰੱਬ ਨਾਲ ਗੱਲਾਂ ਕਰੀਏ, ਜੇ ਮਹਿਫਿਲ ਬੈਠੇ ਹਾਂ ਤਾਂ ਰੱਬ ਦੀਆਂ ਗੱਲਾਂ ਕਰੀਏ। ਕਿਤੇ ਇਹੋ ਜਿਹੀ ਸੋਚ ਜੀਵਨ ਵਿੱਚ ਪ੍ਰਗਟ ਹੋ ਜਾਵੇ, ਜੀਵਨ ਦੀ ਖੇਡ ਬਦਲ ਜਾਏ। ਕਈ ਵਾਰਾਂ ਸੰਸਾਰ ਦੇ ਵਿੱਚ ਜੀਉਂਦਿਆਂ ਵੇਖਦੇ ਹਾਂ ਨਾ, ਤ੍ਰੇਤਾ ਯੁੱਗ ਦੇ ਅਵਤਾਰ ਸ਼੍ਰੀ ਰਾਮ ਚੰਦਰ ਦੇ ਜੀਵਨ ਦਾ ਨਾਟਕ ਕਈ ਥਾਵਾਂ 'ਤੇ ਸਾਡੇ ਹਿੰਦੂ ਭਰਾ ਖੇਡਦੇ ਨੇ, ਵੇਖਦੇ ਨੇ। ਅਸੀਂ ਰਾਮ ਲੀਲਾ ਕਹਿੰਦੇ ਹਾਂ ਕਿਉਂਕਿ ਰਾਮ ਚੰਦਰ ਦੀ ਲੀਲਾ ਹੈ। ਕਿਤੇ ਦੁਆਪਰ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਦੇ ਜੀਵਨ ਦੀ ਲੀਲਾ ਵੇਖਦੇ ਹਾਂ, ਸਾਡੇ ਹਿੰਦੂ ਭਰਾ ਉਸ ਨੂੰ ਰਾਸ ਲੀਲਾ ਕਹਿੰਦੇ ਨੇ। ਜਿੱਥੇ ਕਿਤੇ ਰਾਗਾਂ ਦੇ ਮਾਹਰ ਸੰਗੀਤ ਦੇ ਕਈ ਪ੍ਰਕਾਰ ਦੇ ਯੱਗ ਕਰਦੇ ਨੇ, ਧੁਨ ਵਜਾਉਂਦੇ ਨੇ, ਗਾਉਂਦੇ ਨੇ, ਅਸੀਂ ਉਹਨੂੰ ਰਾਗ ਲੀਲਾ ਕਹਿੰਦੇ ਹਾਂ। ਪਰ ਬੇਨਤੀ ਕਰਾਂ, ਗੁਰੂ ਨਾਨਕ ਦੇ ਘਰ ਕੁਝ ਹੋਰ ਹੀ ਪ੍ਰਵਾਨ ਹੈ। ਇਸ ਸੰਸਾਰ ਵਿੱਚ ਕਿਤੇ ਰਾਗ ਲੀਲਾ ਹੈ, ਕਿਤੇ ਰਾਮ ਲੀਲਾ ਹੈ, ਕਿਤੇ ਰਾਸ ਲੀਲਾ ਹੋ ਰਹੀ ਹੈ, ਪਰ ਬਾਬੇ ਨਾਨਕ ਦੇ ਘਰ ਰਾਜ ਲੀਲਾ ਵਰਤ ਰਹੀ ਹੈ। ਪਿਤਾ ਜੀ ਦਾ ਬਚਨ ਹੈ, ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ, ਸਰਬ ਸੁਖਾਂ ਬਣੇ ਤੇਰੇ ਓਹਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਪਰਮੇਸ਼ਵਰ ਦੀ ਰਾਜ ਲੀਲਾ ਦੇ ਵਿੱਚੋਂ ਜਨਮਾਂ ਜਨਮਾਂ ਦੇ ਭਰਮ ਭੁਲੇਖੇ ਮਿਟ ਜਾਂਦੇ ਨੇ। ਸਤਿਗੁਰੂ ਆਪਣੀ ਸ਼ਰਨ ਵਿੱਚ ਲੈ ਕੇ ਆਪਣੇ ਦਰ ਘਰ ਦੀ ਖੁਸ਼ੀ ਦਾ ਪਾਤਰ ਬਣਾ ਦਿੰਦੇ ਨੇ। ਸੋ ਅਰਦਾਸ ਕਰੀਏ, ਸਤਿਗੁਰੂ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਆਪਣੇ ਦਰ ਘਰ ਦੀ ਰਾਜ ਲੀਲਾ ਦਾ ਪਾਤਰ ਬਣਾ ਲੈਣ। ਰਾਮ ਲੀਲਾ ਕਿਸੇ ਇੱਕ ਸਮੇਂ ਦੇ ਅਵਤਾਰ ਦਾ ਜੀਵਨ ਹੈ, ਰਾਸ ਲੀਲਾ ਵੀ ਦੁਆਪਰ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਦਾ ਜੀਵਨ ਹੈ, ਅਤੇ ਰਾਗ ਲੀਲਾ ਵੀ ਕੇਵਲ ਰਾਗਾਂ ਦੇ ਮਾਹਰ ਸੰਗੀਤ ਦੇ ਧਨੀ ਮਨੁੱਖਾਂ ਦੇ ਜੀਵਨ ਦੀ ਕਾਢ ਹੈ, ਪਰ ਰਾਜ ਲੀਲਾ ਮੇਰੇ ਪਰਿਪੂਰਨ ਪਰਮਾਤਮਾ ਦੀਆਂ ਬਖਸ਼ਿਸ਼ਾਂ ਅਤੇ ਰਹਿਮਤਾਂ ਦੀ ਖੁਦਾਈ ਵਰਤ ਰਹੀ। ਸੋ ਐਸਾ ਯਤਨ ਕਰੀਏ ਕਿ ਰਾਜ ਲੀਲਾ ਦੇ ਪਾਤਰ ਬਣ ਜਾਈਏ। ਤਿੰਨਾਂ ਲੋਕਾਂ ਦੇ ਵਿੱਚ ਜਿਸ ਪਰਿਪੂਰਨ ਪਰਮਾਤਮਾ ਦਾ ਰਾਜ ਹੈ,
ਚਵਰ ਤਖਤ ਰਾਜ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਵਿੱਚੋਂ ਐਸੀ ਰਾਜ ਲੀਲਾ ਦੇ ਦੀਦਾਰ ਹੁੰਦੇ ਨੇ। ਇੱਥੇ ਰਾਮ ਲੀਲਾ, ਰਾਸ ਲੀਲਾ ਜਾਂ ਰਾਗ ਲੀਲਾ ਦੇ ਦੀਦਾਰ ਨਹੀਂ ਹੁੰਦੇ। ਸੋ ਪਰਮੇਸ਼ਵਰ ਕੀਆਂ ਬਾਤਾਂ ਪਾਉਣਾ, ਰੱਬ ਦੀ ਵੱਡੀ ਵਡਿਆਈ ਨੂੰ ਗਾਉਣਾ ਅਤੇ ਸਰਵਣ ਕਰਨਾ, ਇਹ ਅਸਲ ਜੀਵਨ ਦੀ ਖੇਡ ਹੈ। ਜੋ ਜੀਵਨ ਪਰਮੇਸ਼ਵਰ ਦੇ ਚਰਨਾਂ ਵਿੱਚ ਪ੍ਰਵਾਨ ਹੁੰਦਾ, ਜਿਨ੍ਹਾਂ ਕਰਮਾਂ ਦੇ ਸਦਕੇ ਧੁਰ ਦਰਗਾਹ ਨਾਲ ਮਨੁੱਖਤਾ ਦੀ ਸਾਂਝ ਪੈਂਦੀ ਹੈ। ਸਤਿਗੁਰੂ ਆਪਣੀ ਪਾਵਨ ਬਾਣੀ ਦੇ ਰਾਹੀਂ ਉਸ ਸੋਹਣੇ ਰੱਬ ਦੀਆਂ ਵੱਡੀਆਂ ਵਡਿਆਈਆਂ ਨੂੰ ਬਿਆਨ ਕਰਦਿਆਂ ਮਨੁੱਖਤਾ ਨੂੰ ਵਾਹਿਗੁਰੂ ਦੇ ਚਰਨਾਂ ਨਾਲ ਜੋੜਨਾ ਚਾਹੁੰਦੇ ਨੇ। ਸੋ ਬਾਰੰਬਾਰ ਇਸ ਪ੍ਰਕਾਰ ਦੀ ਵਿਚਾਰ ਨੂੰ ਜੀਵ ਦੇ ਸਨਮੁੱਖ ਪੇਸ਼ ਕਰਦੇ ਨੇ। ਸਤਿਗੁਰਾਂ ਦੀ ਸੰਪੂਰਨ ਬਾਣੀ ਦਾ ਸਾਰ ਇਹੋ ਹੈ, ਇੱਕ ਪਰਿਪੂਰਨ ਪਰਮਾਤਮਾ ਦੇ ਚਰਨਾਂ ਵਿੱਚ ਜੁੜੀਏ। ਸਾਰੀ ਮਨੁੱਖਤਾ ਜੋ ਇੱਕ ਰੱਬ ਦੀ ਰਚਨਾ ਹੈ, ਅਸੀਂ ਤਾਂ ਇਸ ਸੰਸਾਰ ਵਿੱਚ ਕਈ ਪ੍ਰਕਾਰ ਦੇ ਭਰਮ ਭੁਲੇਖਿਆਂ ਵਿੱਚ ਖਚਿਤ ਹੋ ਗਏ, ਪਰ ਅਸਲ ਖੇਡ ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਅਸਲ ਖੇਡ ਤਾਂ ਇੱਥੇ ਵਰਤ ਰਹੀ ਹੈ, ਇੱਕ ਪਰਮੇਸ਼ਵਰ ਨੂੰ ਜਾਣਨਾ, ਇੱਕ ਪਰਮੇਸ਼ਵਰ ਨੂੰ ਧਿਆਉਣਾ ਅਤੇ ਇੱਕ ਪਰਮੇਸ਼ਵਰ ਦੇ ਹੁਕਮ ਵਿੱਚ ਰਹਿਣਾ। ਇਹ ਹੈ ਗੁਰਮਤ ਦਾ ਗਾਢੀ ਰਾਹ, ਉੱਤਮ ਮਾਰਗ, ਮਨੁੱਖ ਦੀ ਸੁੱਚੀ ਸੋਚ। ਪਰ ਇਹ ਸੋਚ ਜਪ ਤਪ ਨਾਲ ਜੀਵਨ ਵਿੱਚ ਪ੍ਰਗਟ ਹੁੰਦੀ ਹੈ। ਜਿੱਥੇ ਗੱਪ ਹੈ ਉੱਥੇ ਖੱਪ ਹੈ, ਰੌਲਾ ਹੈ, ਭੁਲੇਖੇ ਹਨ, ਦੁਚਿੱਤੀਆਂ ਹਨ। ਜਿੱਥੇ ਜਪ ਹੈ ਉੱਥੇ ਤਪ ਹੈ। ਸੋ ਜਪ ਤਪ ਨੂੰ ਜੀਵਨ ਵਿੱਚ ਮਾਣਨ ਦਾ ਸਤਿਗੁਰਾਂ ਨੇ ਜੋ ਸੁਚੱਜਾ ਅਤੇ ਸਰਲ ਰਾਹ ਦਰਸਾਇਆ ਹੈ, ਉਸ ਰਾਹ 'ਤੇ ਤੁਰਦਿਆਂ ਜਿੱਥੇ ਪਰਮੇਸ਼ਵਰ ਦੇ ਮਾਰਗ ਦਾ ਪਾਂਧੀ ਬਣਨਾ ਹੈ, ਉੱਥੇ ਗੁਰੂ ਪੂਰੇ ਦੇ ਬਚਨਾਂ ਨੂੰ ਕਮਾਉਣ ਦਾ ਯਤਨ ਕਰਦਿਆਂ ਗੁਰੂ ਦੀ ਖੁਸ਼ੀ ਦਾ ਪਾਤਰ ਵੀ ਬਣਨਾ ਹੈ। ਪਰਮੇਸ਼ਵਰ ਦਿਆਲ ਬਖਸ਼ਿਸ਼ ਕਰਕੇ ਆਪਣੇ ਜੀਵਾਂ ਨੂੰ ਸਦਾ ਗਲਵੱਕੜੀ ਵਿੱਚ ਲੈਂਦੇ ਹਨ, ਸਦਾ ਚਰਨਾਂ ਵਿੱਚ ਥਾਂ ਬਖਸ਼ਦੇ ਹਨ। ਲੋੜ ਹੈ ਸ਼ਰਧਾ ਅਤੇ ਇਮਾਨਦਾਰੀ ਨਾਲ ਉਸ ਸੋਹਣੇ ਦੇ ਮਾਰਗ 'ਤੇ ਕਦਮ ਪੁੱਟਣ ਦੀ। ਲੋੜ ਹੈ ਸਤਿਪੁਰਖ ਦੇ ਚਰਨਾਂ ਵਿੱਚ ਮਨ ਨੂੰ ਜੋੜਨ ਦੀ। ਇਹ ਮਨ ਜਿਸ ਦਿਨ ਪਰਮੇਸ਼ਵਰ ਦੇ ਚਰਨਾਂ ਵਿੱਚ ਜੁੜ ਗਿਆ, ਖੁਸ਼ੀਆਂ, ਸਦ ਖੁਸ਼ੀਆਂ ਜੀਵਨ ਵਿੱਚ ਪ੍ਰਗਟ ਹੋ ਜਾਣਗੀਆਂ। ਇਹ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ। ਇੱਕ ਗੱਲ ਸਦਾ ਚੇਤੇ ਵਿੱਚ ਰੱਖੀ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾਹੀਂ ਤੇਰੇ ਨਾਲੇ। ਸਾਥ ਤੇਰਾ ਚੱਲੇ ਨਾਹੀਂ, ਤਿਸ ਨਾਲ ਕਿਉਂ ਚਿਤ ਲਾਈਐ। ਸਤਿਗੁਰੂ ਸਮਝਾਉਂਦੇ ਨੇ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈ ਹੈ। ਜਿਹੜੇ ਕਰਮਾਂ ਵਿੱਚ ਰੁੱਝਿਆ ਹੋਇਆ, ਇੱਥੇ ਕੇਵਲ ਪਛਤਾਵਾ ਹੀ ਪਛਤਾਵਾ ਹੈ। ਸੋ ਅਜਹੂ ਸਮਝ, ਕਛ ਬਿਗਰਿਓ ਨਾਹਿਨ, ਭੱਜ ਲੇ ਨਾਮ ਮੁਰਾਰ। ਹੁਣ ਵੀ ਸਮਝ ਜਾ, ਤੇਰਾ ਭਲਾ ਹੀ ਭਲਾ ਹੈ। ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਜਿਨ੍ਹਾਂ ਮੰਦੇ ਕਰਮਾਂ ਵਿੱਚ ਰੁੱਝਿਆ ਹੋਇਆ, ਇੱਥੋਂ ਕੇਵਲ ਵਾਸ਼ਨਾ ਹੀ ਪ੍ਰਗਟ ਹੁੰਦੀ।
ਧਰਮ ਨੂੰ ਪਿੱਠ ਵਿਖਾ ਕੇ ਮੰਦੇ ਕਰਮ ਕੀਤਿਆਂ ਫਿਰ ਸਜ਼ਾ ਦੇ ਪਾਤਰ ਬਣ ਜਾਂਦਾ। ਮੰਦੇ ਅਮਲ ਕਰੇਂਦਿਆਂ ਇਹ ਸਜਾਏ ਤਿੰਨਾਂ, ਸੋ ਇਸ ਸਜ਼ਾ ਤੋਂ ਬਚਿਆ ਜਾ ਸਕੇ ਪਰਮੇਸ਼ਵਰ ਦੇ ਮਾਰਗ 'ਤੇ ਕਦਮ ਪੁੱਟਿਆ ਜਾ ਸਕੇ ਐਸੀ ਮਤ ਗੁਰੂ ਦੇ ਚਰਨਾਂ ਵਿੱਚੋਂ ਪ੍ਰਾਪਤ ਕਰਕੇ ਉਸ ਸੁਚੱਜੇ ਰਾਹ ਦੇ ਪਾਂਧੀ ਬਣੀਏ, ਉਸ ਰਾਹ 'ਤੇ ਕਦਮ ਪੁੱਟੀਏ। ਅਤੇ ਬਾਬਾ ਜੀ ਬਚਨ ਕਰਦੇ ਨੇ ਪੰਚਮ ਪਾਤਸ਼ਾਹ ਦੇ ਪਾਵਨ ਫੁਰਮਾਨ 12ਵਾਂ ਮਾਝ ਦੀ ਬਾਣੀ ਵਿੱਚੋਂ ਪਿਤਾ ਜੀ ਸਮਝਾਉਂਦੇ ਨੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜਿੱਥੇ ਜਾਏ ਬਈਏ ਭਲਾ।